ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਹੈਡਲਾਈਨ ਕੈਨੇਡਾ ਦੇ ਅੱਜ ਦੇ ਇਸ ਐਪੀਸੋਡ ਦੇ ਵਿੱਚ। ਟੋਰਾਂਟੋ ਤੋਂ ਮੈਂ ਹਾਂ ਜਸਲੀਨ ਕੌਰ। ਕੋਵਿਡ-19 ਪੈਂਡੈਮਿਕ ਦੌਰਾਨ ਫੈਡਰਲ ਅਤੇ ਓਨਟਾਰੀਓ ਸਰਕਾਰ ਵੱਲੋਂ ਲੋਕਾਂ ਦੀ ਮਦਦ ਲਈ ਕੁਝ ਫੰਡਿੰਗਸ ਐਲਾਨੀਆਂ ਗਈਆਂ ਹਨ। ਕੀ ਹਨ ਇਹ ਫੰਡਿੰਗਸ ਅਤੇ ਕਿਸ ਤਰ੍ਹਾਂ ਇਹਨਾਂ ਦਾ ਇਸਤੇਮਾਲ ਕੀਤਾ ਜਾਏਗਾ, ਇਸੇ ਤੇ ਆਧਾਰਿਤ ਰਹੇਗੀ ਸਾਡੀ ਅੱਜ ਦੀ ਇਹ ਖਾਸ ਪੇਸ਼ਕਸ਼। ਕੋਵਿਡ-19 ਪੈਂਡੈਮਿਕ ਨੂੰ 4 ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ ਅਤੇ ਮਹਾਮਾਰੀ ਦੇ ਇਹਨਾਂ ਦਿਨਾਂ ਦੌਰਾਨ ਕੈਨੇਡਾ ਭਰ ਦੇ ਵਿੱਚ ਡੋਮੈਸਟਿਕ ਵਾਇਲੈਂਸ, ਹੈਰਾਸਮੈਂਟ, ਅਬਿਊਜ਼ ਦੇ ਕਈ ਕੇਸਿਸ ਸਾਹਮਣੇ ਆਏ, ਜਿਸ ਲਈ ਫੈਡਰਲ ਸਰਕਾਰ ਵੱਲੋਂ ਇਹਨਾਂ ਔਰਤਾਂ ਦੀ ਮਦਦ ਲਈ 500 ਤੋਂ ਉੱਪਰ ਵਿਮਨ ਸ਼ੈਲਟਰਸ ਨੂੰ ਫੰਡਿੰਗ ਰਾਹੀਂ ਸਹਿਯੋਗ ਦੇਣ ਦਾ ਐਲਾਨ ਕੀਤਾ ਗਿਆ ਹੈ। ਇਸ ਸੰਬੰਧੀ ਵਿਸਥਾਰ ਦੇ ਵਿੱਚ ਗੱਲਬਾਤ ਲਈ ਸਾਡੇ ਨਾਲ ਲਾਈਨ ਤੇ ਮੌਜੂਦ ਹਨ ਫੈਡਰਲ ਸਟੇਟਸ ਫਾਰ ਵਿਮਨ ਕਮੇਟੀ ਦੇ ਵਾਈਸ ਚੇਅਰ ਅਤੇ ਬਰੈਂਪਟਨ ਸਾਊਥ ਤੋਂ ਮੈਂਬਰ ਪਾਰਲੀਮੈਂਟ ਸੋਨੀਆ ਸਿੱਧੂ। ਸਤਿ ਸ਼੍ਰੀ ਅਕਾਲ ਸੋਨੀਆ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਪੀਟੀਸੀ ਪੰਜਾਬੀ ਤੇ। ਸਤਿ ਸ਼੍ਰੀ ਅਕਾਲ ਜਸਲੀਨ ਜੀ, ਪੀਟੀਸੀ ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸੋਨੀਆ ਜੀ, ਜਿਸ ਤਰ੍ਹਾਂ ਅਸੀਂ ਦੇਖਿਆ ਕਿ ਕੋਵਿਡ-19 ਦੇ ਦਿਨਾਂ ਦੌਰਾਨ ਡੋਮੈਸਟਿਕ ਵਾਇਲੈਂਸ ਦੇ ਕੇਸਿਸ, ਅਬਿਊਜ਼ ਦੇ ਕੇਸਿਸ ਬਹੁਤ ਜ਼ਿਆਦਾ ਸਾਹਮਣੇ ਆਏ, ਖਾਸ ਕਰਕੇ ਕੈਨੇਡਾ ਵਿੱਚ। ਔਰ ਰੀਸੈਂਟਲੀ ਫੈਡਰਲ ਸਰਕਾਰ ਵੱਲੋਂ ਵੀ ਵੱਖ-ਵੱਖ ਆਰਗੇਨਾਈਜੇਸ਼ਨਸ ਦੀ ਮਦਦ ਲਈ ਫੰਡਿੰਗ ਵੀ ਐਲਾਨੀ ਗਈ ਹੈ। ਤੁਹਾਡੇ ਤੋਂ ਅਸੀਂ ਜਾਣਨਾ ਚਾਹਾਂਗੇ ਕਿਸ ਤਰ੍ਹਾਂ ਇਹ ਫੰਡਿੰਗ ਦਾ ਇਸਤੇਮਾਲ ਕੀਤਾ ਜਾਏਗਾ। ਇਸ ਦੇ ਨਾਲ ਹੀ ਤੁਸੀਂ ਵੀ ਸਟੇਟਸ ਫਾਰ ਵਿਮਨ ਦੀ ਕਮੇਟੀ ਦੇ ਵਾਈਸ ਚੇਅਰ ਹੈਗੇ ਹੋ। ਤੁਹਾਡੇ ਵੱਲੋਂ ਹਾਊਸ ਆਫ ਕਾਮਨਸ ਦੇ ਵਿੱਚ ਡੋਮੈਸਟਿਕ ਵਾਇਲੈਂਸ ਨੂੰ ਲੈ ਕੇ ਪ੍ਰਸ਼ਨ ਵੀ ਚੁੱਕੇ ਗਏ ਸਨ, ਉਸ ਬਾਰੇ ਵੀ ਜਾਣਨਾ ਚਾਹਾਂਗੇ। ਬਿਲਕੁਲ ਜਸਲੀਨ ਜੀ, ਇਹਦੇ ਵਿੱਚ ਮੈਂ ਦੱਸਣਾ ਚਾਹੂੰਗੀ ਕਿ ਕੋਵਿਡ-19 ਦੇ ਦੌਰਾਨ ਔਰਤਾਂ ਕਿਵੇਂ ਇੰਪੈਕਟਡ ਹੋਈਆਂ। ਸਟੇਟਸ ਆਫ ਵਿਮਨ ਕਮੇਟੀ ਦੀਆਂ ਜਿਹੜੀਆਂ ਸਾਡੀਆਂ ਮੀਟਿੰਗਸ ਆਟਵਾ ਦੇ ਵਿੱਚ ਹੋਈਆਂ, ਜੈਸੇ ਐਜ਼ ਏ ਵਾਈਸ ਚੇਅਰ ਜਾਂ ਕਮੇਟੀ ਦੇ ਮੈਂਬਰ ਹੋਣ ਦੇ ਜੋ ਮੈਂ ਸੁਣਿਆ ਇੱਥੇ ਫੀਲਡ ਦੇ ਵਿੱਚ, ਮੈਂ ਉਹੀ ਰੇਸ ਕੀਤਾ। ਤੇ ਉਹਦੇ ਵਿੱਚ ਮੈਂ ਦੱਸਣਾ ਚਾਹੂੰਗੀ ਕਿ ਫੈਡਰਲ ਸਰਕਾਰ ਨੇ ਜਿਹੜਾ ਕਿ $40 ਮਿਲੀਅਨ ਜਿਹੜਾ ਸੀਗਾ April 4th ਨੂੰ ਜਿਹੜਾ ਐਲਾਨ ਕੀਤਾ ਸੀਗਾ, more than 500 ਸ਼ੈਲਟਰਸ ਨੂੰ ਜਿਹੜੀ ਇਹ ਏਡ ਪਹੁੰਚੀ ਹੈਗੀ ਆ, ਤਾਂ ਕਿ ਜਿਹੜੀਆਂ ਸਾਡੇ ਪਿੱਛੇ ਜੇ ਪੁਲਿਸ ਚੀਫ ਨਾਲ ਵੀ ਮੀਟਿੰਗਸ ਹੋਈ ਸੀਗੀ, ਉਹਦੇ ਵਿੱਚ ਵੀ ਦੱਸਿਆ ਗਿਆ ਕਿ ਡੋਮੈਸਟਿਕ ਵਾਇਲੈਂਸ ਜਿਹੜੀ ਉਹ ਕਾਫੀ ਰਾਈਜ਼ ਤੇ ਸੀਗੀ, ਔਰਤਾਂ ਕਿਵੇਂ ਇੰਪੈਕਟ ਹੋਈਆਂ। ਸੋ ਜਿਹੜਾ $40 ਮਿਲੀਅਨ ਜਿਹੜਾ more than 500 ਆਰਗੇਨਾਈਜੇਸ਼ਨ ਨੂੰ ਮਿਲਿਆ ਹੈਗਾ, ਉਹਦੇ ਵਿੱਚ 4 ਜਿਹੜੇ ਹੈਗੇ ਆ ਸ਼ੈਲਟਰ ਫੀਲਡ ਦੇ ਵਿੱਚ ਵੀ ਹੈਗੇ ਜਿਨ੍ਹਾਂ ਨੂੰ ਇਹ ਏਡ ਮਿਲੀ ਹੈਗੀ ਆ। ਸੋ ਉਸ ਤੋਂ ਬਾਅਦ ਜਿਹੜਾ $3 ਮਿਲੀਅਨ ਜਿਹੜਾ May 16th ਨੂੰ ਜਿਹੜਾ ਹੋਰ ਦਿੱਤਾ ਗਿਆ, ਉਹਦੇ ਵਿੱਚ ਵੀ ਜਿਹੜੇ ਸੈਕਸ ਅਸੌਲਟ ਸੈਂਟਰਸ ਆ ਉਹਨਾਂ ਨੂੰ ਹੈਲਪ ਮਿਲੀ ਹੈਗੀ ਆ, ਤਾਂ ਕਿ ਜਿਹੜੀਆਂ ਵੂਮਨ ਗਰਲਸ ਇੰਪੈਕਟਡ ਹੋਈਆਂ ਹੈਗੀਆਂ ਕੋਵਿਡ-19 ਦੇ ਥਰੂ, ਉਹਨਾਂ ਨੂੰ ਹੋਰ ਹੈਲਪ ਮਿਲ ਸਕੇ। ਸੋ ਇਹ ਸਰਕਾਰ ਦਾ ਬਹੁਤ ਹੀ ਵਧੀਆ ਕਦਮ ਸੀਗਾ, ਤਾਂ ਕਿ ਜਿਹੜੀਆਂ ਔਰਤਾਂ ਨੂੰ ਇੱਕ ਚੀਜ਼ ਮੈਂ ਹੋਰ ਵੀ ਸਟੇਟਸ ਆਫ ਵਿਮਨ ਕਮੇਟੀ ਦੇ ਵਿੱਚ ਚੁੱਕੀ ਸੀਗੀ, ਜਿਵੇਂ ਹੁਣ ਸਾਡੀਆਂ ਭੈਣਾਂ ਔਰਤਾਂ ਜਿੰਨੀਆਂ ਵੀ ਅਸੀਂ ਹੈਗੇ ਆ, ਜਦੋਂ ਅਸੀਂ ਕੰਮ ਤੇ ਜਾਂਦੇ ਹੈਗੇ ਆ, ਜੇ ਬੱਚੇ ਨੂੰ ਸਾਂਭਣ ਵਾਸਤੇ ਕੋਈ ਨਹੀਂ ਅਰੇਂਜਮੈਂਟ ਹੋਊਗਾ ਤਾਂ ਇਹਦਾ ਵੀ ਇੰਪੈਕਟ ਜਿਹੜਾ ਉਹ ਕਾਫੀ ਹੁੰਦਾ ਹੈਗਾ। ਤੋ ਇਹਦੇ ਕਰਕੇ ਜਿਹੜਾ ਗਵਰਨਮੈਂਟ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਹੈਗਾ, ਜਿਹੜਾ $19 ਬਿਲੀਅਨ ਦੇ ਵਿੱਚ, ਉਹਦੇ ਵਿੱਚ $625 ਮਿਲੀਅਨ ਜਿਹੜਾ ਉਹਦਾ ਅਰੇਂਜਮੈਂਟ ਕੀਤਾ ਜਾਊਗਾ ਪ੍ਰੋਵਿੰਸ ਤੇ ਟੈਰੀਟਰੀਜ਼ ਨਾਲ ਮਿਲ ਕੇ, ਚਾਈਲਡ ਕੇਅਰ ਸਪੇਸਿਸ ਦਾ, ਤਾਂ ਕਿ ਜਦੋਂ ਜਿਵੇਂ ਸਕੂਲ ਨਹੀਂ ਖੁੱਲੇ ਹੈਗੇ, ਲੇਡੀਜ਼ ਨੇ ਜਾਂ ਅਸੀਂ ਕੰਮ ਤੇ ਜਾਣਾ ਹੈਗਾ, ਤਾਂ ਸਾਡੇ ਬੱਚਿਆਂ ਵਾਸਤੇ ਕੋਈ ਪ੍ਰੋਟੈਕਟਿਵ ਜਿਹੜੀਆਂ ਉਹ ਅਰੇਂਜਮੈਂਟ ਹੋਣਾ ਚਾਹੀਦਾ। ਇਹਦੇ ਵਾਸਤੇ ਜਿਹੜੀ ਸਰਕਾਰ ਦੀ ਇਹ ਮਦਦ ਆ ਰਹੀ ਹੈਗੀ ਆ, ਉਹ ਬਹੁਤ ਹੀ ਲਾਹੇਵੰਦ ਹੋਊਗੀ, ਤਾਂ ਕਿ ਜਿਹੜੀਆਂ ਚਾਈਲਡ ਕੇਅਰ ਸਪੇਸਿਸ ਜਿਹੜੀਆਂ ਹੋਰ ਹੋਣਗੀਆਂ, ਤਾਂ ਕਿ ਔਰਤਾਂ ਨੂੰ ਜਦੋਂ ਕੰਮ ਤੇ ਜਾਂਦੀਆਂ ਉਹਨਾਂ ਨੂੰ ਇਹ ਫਿਕਰ ਨਹੀਂ ਹੋਊਗਾ ਕਿ ਸਾਡਾ ਬੱਚਾ ਸੇਫ ਪ੍ਰੋਟੈਕਟਡ ਸਪੇਸ ਦੇ ਵਿੱਚ ਹੈਗਾ। ਸੋ ਇਹਦੇ ਕਰਕੇ ਜਿਹੜੀ ਸਰਕਾਰ ਵੱਲੋਂ ਇਹ ਮਦਦ ਪ੍ਰੋਵਿੰਸ ਤੇ ਟੈਰੀਟਰੀਜ਼ ਨਾਲ ਮਿਲ ਕੇ ਜਿਹੜੀਆਂ ਚਾਈਲਡ ਕੇਅਰ ਸਪੇਸਿਸ ਵਾਸਤੇ ਮਦਦ ਦਿੱਤੀ ਗਈ, ਇਹ ਬਹੁਤ ਹੀ ਵਧੀਆ ਗੱਲ ਹੈਗੀ ਆ, ਤੇ ਇਹਦਾ ਫਾਇਦਾ ਜਿਹੜਾ ਸਾਰਿਆਂ ਨੂੰ ਹੀ ਬਹੁਤ ਹੋਏਗਾ। ਜੀ, ਮੇਰਾ ਅਗਲਾ ਸਵਾਲ ਇਹ ਸੀਗਾ ਕਿ ਡੈਫੀਨੇਟਲੀ ਔਰਤਾਂ ਦੇ ਉੱਤੇ ਬਹੁਤ ਰਿਸਪੌਂਸਿਬਿਲਿਟੀਜ਼ ਹੁੰਦੀਆਂ ਨੇ, ਖਾਸ ਕਰਕੇ ਜਦੋਂ ਬੱਚੇ ਘਰ ਹੋਣ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ $625 ਮਿਲੀਅਨ ਐਲਾਨਿਆ ਗਿਆ ਹੈ ਅਰਲੀ ਚਾਈਲਡ ਕੇਅਰ ਸਪੇਸਿਸ ਲਈ, ਚਾਈਲਡ ਕੇਅਰ ਸੈਂਟਰਸ ਲਈ। ਪਰ ਕਦੋਂ ਤੱਕ ਇਹ ਫੰਡਿੰਗ ਜਿਹੜੀ ਹੈਗੀ ਹੈ ਸਹੀ ਜਗ੍ਹਾ ਪਹੁੰਚਾਈ ਜਾਏਗੀ, ਕਦੋਂ ਤੱਕ ਇਹ ਸ਼ੁਰੂ ਹੋ ਜਾਏਗਾ? ਇਹ ਬਹੁਤ ਹੀ ਜਲਦੀ ਜੀ ਜਿਹੜੇ ਪ੍ਰੋਗਰਾਮ ਜਿਹੜੇ ਆ ਬਣ ਗਏ, ਇਹ ਆਏਗੀ ਤਾਂ ਪ੍ਰੋਵਿੰਸ ਵੱਲੋਂ ਵੀ, ਕਿਉਂਕਿ ਪ੍ਰੋਵਿੰਸ ਨੂੰ ਪਤਾ ਹੁੰਦਾ ਹੈਗਾ ਜਾਂ ਜਿਹੜੀਆਂ ਸਾਡੀਆਂ ਮਿਊਨਿਸਪੈਲਿਟੀਜ਼ ਨੇ ਕਿੱਥੇ ਲੋੜਾਂ ਹੈਗੀਆਂ, ਕਿੱਥੇ ਕਦੋਂ ਕਿੱਥੇ ਜਿਹੜੀ ਆ ਉਹ ਏਡ ਦੇਣੀ ਹੈਗੀ ਆ। ਸੋ ਫੈਡਰਲ ਸਰਕਾਰ ਵੱਲੋਂ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਇੰਨੀ ਜਿਹੜੀ ਮਦਦ ਦਿੱਤੀ ਗਈ ਹੈਗੀ ਆ, ਤਾਂ ਕਿ ਚਾਈਲਡ ਕੇਅਰ ਸਪੇਸਿਸ ਲਈ। ਇਸ ਤੋਂ ਇਲਾਵਾ ਜਿਹੜਾ $19 ਬਿਲੀਅਨ ਆ, ਉਹਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਸੀ, ਚਾਹੇ PPE ਲਈ ਹੋਵੇ, ਪ੍ਰੋਟੈਕਸ਼ਨ ਦੀ ਬਿਜ਼ਨਸਿਸ ਨੂੰ ਜਦੋਂ ਸਾਡੀ ਰੀਓਪਨਿੰਗ ਹੋ ਰਹੀ ਹੈਗੀ ਆ,
ਤੇ ਇਹ $19 ਬਿਲੀਅਨ ਦਾ ਜਿਹੜਾ ਪੈਕੇਜ ਦਿੱਤਾ ਗਿਆ ਹੈਗਾ। ਹੁਣ ਜਿਹੜੇ ਪ੍ਰੋਵਿੰਸ ਤੇ ਟੈਰੀਟਰੀਜ਼ ਨਾਲ ਮਿਲ ਕੇ ਜਿਹੜੇ ਪ੍ਰੋਗਰਾਮ ਬਣਨਗੇ ਉਸੇ ਹਿਸਾਬ ਨਾਲ ਜਿਹੜੀ ਏਡ ਉਹ ਬਹੁਤ ਹੀ ਜਲਦੀ ਮਿਲੂਗੀ, ਤਾਂ ਕਿ ਜਦੋਂ ਸਾਡੀ ਇਕੋਨਮੀ ਰੀਸਟਾਰਟ ਹੋ ਰਹੀ ਹੈ ਤੇ ਅਸੀਂ ਸੇਫਲੀ ਤੇ ਸਾਰਿਆਂ ਨੂੰ ਜੇ ਵਾਪਸ ਕੰਮਾਂ ਤੇ ਜਾ ਰਹੇ ਹੈਗੇ, ਜੇ ਸਕੂਲ ਨਹੀਂ ਖੁੱਲੇ ਹੈਗੇ, ਬੱਚਿਆਂ ਵਾਸਤੇ ਜਿਹੜੀ ਉਹ ਸਪੇਸਿਸ ਹੋਣ, ਇਸੇ ਕਰਕੇ ਜਿਹੜਾ ਪ੍ਰੋਗਰਾਮ ਬਣਾਏ ਜਾ ਰਹੇ ਆ ਪ੍ਰੋਵਿੰਸ ਤੇ ਟੈਰੀਟਰੀਜ਼ ਨਾਲ, ਤਾਂ ਕਿ ਜਿਹੜੀ ਉਹ ਏਡ ਜਲਦੀ ਤੋਂ ਜਲਦੀ ਜੀ ਪਹੁੰਚ ਸਕੇ। जी जी बिल्कुल। और जिस तरह सोनिया जी तुसी फैडरल हैल्थ कमेटी के मैंबर भी हैगे हो, हैल्थ कमेटी की भी मीटिंग्स रेगुलर हो रही ने, और जो असी हुण कैनेडा के कोविड-19 केसिस की गल करिए तो हुण तक 1,13,000 तो उपर केसिस रिपोर्ट किए गए हैं कैनेडा में। इस नाल ही रिकवरीज भी काफ़ी रिपोर्ट कीतियां गई हैं, पर जिस तरह असी वेख रहे हैं कि हैल्थ कमेटी वालों भी रेगुलर मीटिंग्स कीतियां जा रही ने, उहदा हुण की अपडेट है? बिल्कुल जी, थ्रू कोविड-19 ਜਿਹੜੀ ਹੈਲਥ ਕਮੇਟੀ ਦਾ ਗਵਰਨਮੈਂਟ ਦਾ ਕੀ ਰਿਸਪੌਂਸ ਹੈਗਾ ਕੋਵਿਡ-19, ਸਾਡੀਆਂ ਤਕਰੀਬਨ 34 ਮੀਟਿੰਗਸ ਜਿਹੜੀਆਂ ਉਹ ਹੋ ਚੁੱਕੀਆਂ ਹੈਗੀਆਂ। ਤੇ ਉਹਦੇ ਦੇ ਨਾਲ ਨਾਲ ਮੈਂ ਜਸਲੀਨ ਜੀ ਇਹ ਵੀ ਕਹਿਣਾ ਚਾਹੂੰਗੀ, ਜਿਹੜਾ ਸਾਡੀ ਆਪਣੀ ਵੀ ਰਿਸਪੌਂਸਿਬਿਲਿਟੀ ਬਣਦੀ ਹੈਗੀ ਆ, ਜੇ ਸਾਨੂੰ ਮਾਸਕ ਕੰਪਲਸਰੀ ਕੀਤੇ ਹੈਗੇ ਆ ਤੇ ਉਹ ਸਾਨੂੰ ਪਾਉਣੇ ਬਹੁਤ ਜ਼ਰੂਰੀ ਹੈਗੇ ਆ। ਜਦੋਂ ਵੀ ਅਸੀਂ ਕਿਤੇ ਜਨਤਕ ਜਗ੍ਹਾ ਤੇ ਜਾਂਦੇ ਹੈਗੇ ਆ, ਜਾਂ ਅਸੀਂ ਗਰੋਸਰੀਜ਼ ਲੈਣ ਲਈ ਜਾਂਦੇ ਆ, ਜਾਂ ਕਿਤੇ ਵੀ ਜਿੱਥੇ ਜ਼ਿਆਦਾ ਮਤਲਬ ਕਿ 5-10 ਵਿਅਕਤੀ ਹੈਗੇ ਆ, ਤੁਸੀਂ ਆਪਣੀ ਪ੍ਰੋਟੈਕਸ਼ਨ ਆਪ ਜਿਹੜੀ ਆ ਉਹ ਕਰਨੀ ਬਹੁਤ ਜ਼ਰੂਰੀ ਹੈਗੀ ਹੈ। ਸਰਕਾਰਾਂ ਤਾਂ ਆਪਣਾ ਕੰਮ ਕਰ ਹੀ ਰਹੀਆਂ ਹਨ, ਏਡ ਦੇ ਸਕਦੀਆਂ, ਹੈਲਪ ਕਰ ਸਕਦੀਆਂ, ਪਰ ਜਿਹੜੀ ਸਾਡੀ ਰਿਸਪੌਂਸਿਬਿਲਿਟੀ ਬਣਦੀ ਹੈ, ਚਾਹੇ ਅਸੀਂ ਹੈਂਡ ਸੈਨੀਟਾਈਜ਼ਰ ਜਿਹੜਾ ਉਹ ਯੂਜ਼ ਕਰੀਏ ਜਾਂ ਮਾਸਕ ਪਾਈਏ। ਜੇ ਤੁਸੀਂ ਦੇਖੋ ਹੁਣ ਪਿੱਛੇ ਜੇ ਫਿਰ ਇਨਕਰੀਜ਼ ਜਿਹੜੀ ਸਾਡੇ ਕੋਵਿਡ-19 ਕੇਸਿਸ ਦੇ ਵਿੱਚ ਹੋਈ ਹੈਗੀ ਆ, ਉਹ ਇਸ ਤਾਂ ਹੀ ਘਟੇਗੀ ਜੇ ਅਸੀਂ ਆਪਣੀ ਰਿਸਪੌਂਸਿਬਿਲਿਟੀ, ਆਪਣੀ ਆਪ ਜ਼ਿੰਮੇਵਾਰੀਆਂ ਨੂੰ ਪਛਾਣਾਂਗੇ। ਤੁਸੀਂ ਦੇਖਿਆ ਹੋਗਾ ਕਿ ਪਿੱਛੇ ਜੇ ਨਿਆਗਰਾ ਫਾਲਸ ਦੀ ਨਿਊਜ਼ ਆਈ ਸੀਗੀ, ਜਦੋਂ ਅਸੀਂ ਸਮਰ 'ਚ ਕਿਤੇ ਬਾਹਰ ਵੀ ਜਾਂਦੇ ਹੈਗੇ ਆ ਤੇ ਮੋਸਟਲੀ ਜਿਹੜੇ ਲੋਕਾਂ ਨੇ ਆਪਣਾ ਮਾਸਕ ਨਹੀਂ ਸੀ ਪਾਇਆ ਹੈਗਾ। ਸੋ ਜਦੋਂ ਸਾਨੂੰ ਸਾਡੇ ਹੈਲਥ ਅਫੀਸ਼ੀਅਲਸ ਕਹਿ ਰਹੇ ਹੈਗੇ ਆ, ਹੁਣ ਟ੍ਰਾਂਜ਼ਿਟ ਦੇ ਵਿੱਚ ਬਰੈਂਪਟਨ 'ਚ ਕੰਪਲਸਰੀ ਹੋਇਆ ਹੈਗਾ, ਤੇ ਤੁਹਾਨੂੰ ਜਦੋਂ ਅਫੀਸ਼ੀਅਲਸ ਜਾਂ ਸਾਡੇ ਹੈਲਥ ਅਫੀਸ਼ੀਅਲਸ ਜਿਹੜੇ ਮੈਂਡੇਟਰੀ ਮਾਸਕ ਕੀਤੀ ਹੈ, ਸੋ ਸਾਨੂੰ ਉਹਦੀ ਪਾਲਣਾ ਕਰਨੀ ਬਹੁਤ ਜ਼ਰੂਰੀ ਹੈਗੀ ਆ। ਤੁਸੀਂ ਦੇਖਿਆ ਹੋਊਗਾ ਫਾਈਨ ਵੀ ਹੋਏ ਹੈਗੇ, ਟਿਕਟਸ ਵੀ ਮਿਲੀਆਂ ਹੈਗੀਆਂ ਜਿਹੜੇ ਕਿ ਇਹ ਰੂਲਸ ਨਹੀਂ ਫੋਲੋ ਕਰਦੇ। ਕਿਉਂ ਸਾਨੂੰ ਟਿਕਟ ਲੈਣ ਤੱਕ ਨੌਬਤ ਆਵੇ, ਸਾਨੂੰ ਆਪਣੀ ਰਿਸਪੌਂਸਿਬਿਲਿਟੀ ਆਪ ਹੀ ਪਛਾਣਨੀਆਂ ਪੈਣਗੀਆਂ, ਤਾਂ ਹੀ ਅਸੀਂ ਜਿਹੜੀ ਆਪਣੀ ਇਕੋਨਮੀ ਜਿਹੜੀ ਆ ਉਹ ਰੀਓਪਨ ਕਰ ਸਕਾਂਗੇ ਸੇਫਲੀ। जी जी बिल्कुल, असी भी देखिए कुछ वीडियो सामने आईयां हैगियां ने। गवर्नमेंट ऑफिशियल्स, हैल्थ ऑफिशियल्स डेफिनेटली अपनी जिम्मेवारियां निभा रहे हैं, उन्होंने वालों गाइडलाइनस इशू कीतियां जा रही हैं। इसी तरह असी यह भी देखिया कि टोरंटो दे विच पील रीजन दे विच भी फेस मास्क स्पैशली इंडोर प्लेसिस दे विच मैंडेटरी कर दिते गए हैं, और हुण BC गवर्नमेंट वालों भी विचार किया जा रहा है कि वो भी जिहड़े हैगे ने फेस मास्क मैंडेटरी करन। डेफिनेटली लोगों की जिम्मेवारी हैगी है कि वो जिहड़ी हैल्थ गाइडलाइनस हैगियां ने उन्होंने पूरी तरह ध्यान दे नाल फॉलो करन। बिल्कुल जी। सोनिया जी बहुत बहुत धन्यवाद तुहाडा साडे नाल जुड़न दे लई अते सारी जानकारी साडे नाल साझे करन लई। थैंक यू। हैडलाइन कैनेडा विच फिलहाल समा हो गया एक छोटी जी ब्रेक दा। ब्रेक तो बाद भी साडी एक खास पेशकश इस तरह जारी रहेगी। जल्द हाजिर होंदे हां। ब्रेक तो बाद तुहाडे सारिਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ओंटारियो सरकार वालों स्कूल इंफ्रास्ट्रक्चर ਲਈ $500 मिलियन खर्चण का ऐलान किया गया है। बीते दिनी प्रीमियर डगफोर्ड ने ब्रैम्पटन का दौरा किया, जिस दौरान उन्होंने कहा कि यह फंड 3 नवे स्कूल्स ਅਤੇ मौजूदा फैसिलिटीज़ ਨੂੰ ਰਿਪੇਅਰ ਕਰਨ ਉੱਤੇ ਖਰਚੇ ਜਾਣਗੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਸੂਬੇ ਦੇ ਵਿੱਚ 900 ਨਵੀਆਂ ਲਾਇਸੈਂਸਡ ਚਾਈਲਡ ਕੇਅਰ ਸਪੇਸਿਸ ਵੀ ਕਾਇਮ ਕੀਤੀਆਂ ਜਾਣਗੀਆਂ। Well, thank you so much, Amarjot. And well, good afternoon, everyone. It's great to be here with Minister Lecce, our all-star education minister, along with the Peel District School Board. And by the way, the Peel District School Board, you guys are doing a great job. And thank you for everything you're doing. I want to recognize our local champions, Minister Sakaria and Amarjot Sandhu, the MPP for Brampton West, who are working hard around the clock for the people of Brampton. And today's announcement is proof that Prab and Amarjot are getting results. It's also great to be here with Mayor Patrick Brown. Great to see you again, Patrick. You're doing an incredible job here in Brampton getting through this pandemic. My friends, I just love the people of Brampton. I'll tell you a little story. At the start, when Carla and I got married 32 years ago, my wife and I, we looked around
And we looked at this great community, and we moved. I remember the address. It was 8 Lisa Street, apartment 2802. What a great area. And just it's kind of like a second home there. So we lived here for 5 years, and this is a beautiful city with some of the best people in Ontario. They're absolute champions here in Brampton. This city is growing, and it's growing fast. And going back to when I moved here, I remember the 410 didn't even exist. It was 2 little lanes. Now look at it. It's like a metropolis. It's growing like wildfire there. And we finally have a government that will make the investments needed to keep up with this growth. My friends, we're making a record historic investments. We're investing in healthcare, transit, and transportation, long-term care and education right here in Brampton, in Peel Region, and across Ontario. At the Brampton Civic Hospital, William Osler Health Systems, our government is investing over $46 million on a new facility that will create 608 new beds. We're investing $160 million in new public transit for Brampton, including new buses and transit hub for Brampton Transit and GO Transit. We're moving forward with the Huron-Ontario LRT, a $4.6 billion investment that will bring incredible new transit options to Brampton and Mississauga. We've invested over $20 million to keep Peel Region safe and help fight against guns and gangs. My friends, we want to make sure these investments now, so growing communities like this one are ready for the future. And one area that we must always invest in is our youth. And in growing communities like Brampton, we need shovels in the ground now to build a strong foundation for our children's future. The investments we make today will set our students down the path for lifelong success. That's why I'm here today to announce our government is investing $12 billion over the next decade to build new schools and refurbish and expand existing ones. That's $12 billion, the largest capital investment in our school system in a generation. This year alone, we're investing $500 million to build 30 brand new schools and expand 15 existing schools, creating 25,000 more student spaces by 2023. And that means 2 brand new schools right here in Brampton. We're going to build modern classrooms with access to high-speed internet, air conditioning, and accessibility features like ramps and elevators. We're creating the best possible environment for our students as they prepare to compete in the highly competitive global economy. This is about unleashing the incredible potential of our bright young students now and for generations to come. Through all of these projects, we're creating 900 new and affordable licensed childcare spaces in these schools. This is part of our plan to add 30,000 childcare spaces, including 10,000 spaces in new schools over 5 years. And we hope these schools will provide role models that will inspire our kids to reach their full potential. Role models like Private Buckham Singh, one of the first Canadian Sikhs to fight in the First World War, and whose name is now on the doors of a brand new school right here in Brampton. Role models like Malala Yousafzai, I apologize for that pronunciation, folks, a brave activist for girls' education in Pakistan and an honorary Canadian. Her name will also soon be in the front of a brand new school right here near Queen Mary Drive and Remembrance Road. Both Private Singh and Malala are shining examples for young people. Courage, perseverance, and service to others. These are ideals we want to pass on to the next generation of Ontarians, and I hope when students walk through the doors of these brand new schools, they can dream as big as Malala and Private Singh and see themselves and their communities reflected in the heroes we honor. Because the best investment you can make is in the child's future. ਇਸ ਸੰਬੰਧੀ ਹੋਰ ਜਾਣਕਾਰੀ ਲਈ ਸਾਡੇ ਨਾਲ ਲਾਈਨ ਤੇ ਮੌਜੂਦ ਹਨ ਬ੍ਰੈਂਪਟਨ ਵੈਸਟ ਤੋਂ ਮੈਂਬਰ ਆਫ ਪ੍ਰੋਵਿੰਸ਼ੀਅਲ ਪਾਰਲੀਮੈਂਟ ਅਮਰਜੋਤ ਸੰਧੂ। ਸਤਿ ਸ਼੍ਰੀ ਅਕਾਲ ਅਮਰਜੋਤ ਸੰਧੂ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਪੀਟੀਸੀ ਪੰਜਾਬੀ ਤੇ। ਸਤਿ ਸ਼੍ਰੀ ਅਕਾਲ ਜਸਟੀਨ ਜੀ, ਤੁਹਾਨੂੰ ਤੇ ਪੀਟੀਸੀ ਪੰਜਾਬੀ ਪ੍ਰੋਗਰਾਮ ਦੇਖਣ ਵਾਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਅਮਰਜੋਤ ਸੰਧੂ ਜੀ, ਜਿਸ ਤਰ੍ਹਾਂ ਅਸੀਂ ਵੇਖਿਆ ਕਿ ਓਨਟਾਰੀਓ ਸਰਕਾਰ ਵੱਲੋਂ ਸਕੂਲ ਇਨਫਰਾਸਟ੍ਰਕਚਰ ਲਈ $500 ਮਿਲੀਅਨ ਖਰਚਣ ਦਾ ਐਲਾਨ ਕੀਤਾ ਗਿਆ ਹੈ। ਜਾਣਨਾ ਚਾਹਾਂਗੇ ਕਦੋਂ ਤੱਕ ਇਹ ਜਿਹੜੀ ਫੰਡਿੰਗ ਹੈਗੀ ਉਹ ਸਕੂਲ ਬੋਰਡਸ ਤੱਕ ਪਹੁੰਚਾਈ ਜਾਏਗੀ ਅਤੇ ਇਸ ਦੇ ਨਾਲ ਹੀ ਕਿਸ ਤਰ੍ਹਾਂ ਦੀਆਂ ਸਹੂਲਤਾਂ ਦਾ ਖਾਸ ਧਿਆਨ ਰੱਖਿਆ ਜਾਏਗਾ। ਹਾਂਜੀ, ਡੈਫੀਨੇਟਲੀ ਜੀ। ਕੱਲ ਜਿਹੜੇ ਸਾਡੇ ਪ੍ਰੀਮੀਅਰ ਡਾਕਫੋਰਡ ਸਾਹਿਬ ਤੇ ਨਾਲ ਐਜੂਕੇਸ਼ਨ ਮਿਨਿਸਟਰ ਸਟੀਵਨ ਲੈਚੇ ਤੇ ਨਾਲ ਸੀ ਸਾਡੇ ਮੇਅਰ ਪੈਟਰਿਕ ਬਰਾਊਨ ਤੇ ਐਸੋਸੀਏਟ ਮਿਨਿਸਟਰ ਪ੍ਰਭਮੀਤ ਸਰਕਾਰੀਆ। ਸੋ ਬਰੈਂਪਟਨ ਦੇ ਵਿੱਚ ਹਿਸਟੋਰਿਕ ਅਨਾਉਂਸਮੈਂਟ ਜਿਹੜੀ ਪ੍ਰੀਮੀਅਰ ਨੇ ਸਾਡੇ ਨੇ ਕੀਤੀ ਅਲੋਂਗ ਵਿਦ ਦ ਮਿਨਿਸਟਰ ਆਫ ਐਜੂਕੇਸ਼ਨ ਕਿ ਸਾਡੀ ਗਵਰਨਮੈਂਟ $500 ਮਿਲੀਅਨ ਜਿਹੜਾ ਜੀ ਸਕੂਲਸ ਦੇ ਉੱਪਰ ਸਪੈਂਡ ਕਰ ਰਹੀ ਹੈ। ਇਸ ਸਾਲ ਦਾ ਬਜਟ ਜਿਹੜਾ ਹੈਗਾ ਵਾ ਜਿਹਦੇ ਵਿੱਚ ਨਵੇਂ ਸਕੂਲ ਬਣਾਏ ਜਾਣਗੇ। 30 ਨਵੇਂ ਸਕੂਲ ਜਿਹੜੇ ਗਵਰਨਮੈਂਟ ਨੇ ਬਣਾਉਣ ਦੀ ਗੱਲ ਕੀਤੀ ਹੈ। ਨਾਲ ਦੀ ਨਾਲ ਮੇਜਰ ਸਕੂਲ ਐਕਸਪੈਂਸ਼ਨਸ ਹੋਣਗੀਆਂ। ਕੋਈ ਮੇਜਰ ਰੈਨੋਵੇਸ਼ਨ ਜਿਹੜੀਆਂ ਸਕੂਲਾਂ ਦੇ ਵਿੱਚ ਚੱਲ ਰਹੀਆਂ ਵਾ ਉਹ ਵੀ ਸਪੋਰਟ ਕੀਤੀ ਜਾਊਗੀ। ਸੋ ਸਾਡੇ ਲਈ ਬਰੈਂਪਟਨ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਜਿਹੜੇ 30 ਸਕੂਲਾਂ ਵਿੱਚੋਂ ਜਿਹੜੇ ਕਹਿ ਲਓ ਕਿ ਬਰੈਂਪਟਨ ਦੇ ਹਿੱਸੇ 3 ਸਕੂਲ ਜਿਹੜੇ ਆਏ ਆ ਉਹਦੇ ਵਿੱਚੋਂ ਮੇਨ ਜਿਹੜਾ ਆਪਣਾ ਪ੍ਰਾਈਵੇਟ ਬੁਕਮ ਸਿੰਘ ਸਕੂਲ ਸੀ ਉਹ ਜਿਹੜਾ ਵੀ ਦੁਬਾਰਾ ਬਿਲਡ ਕੀਤਾ ਜਾਊਗਾ। ਮਲਾਲਾ ਯੂਸਫ ਜਾਈ ਦੇ ਨਾਮ ਤੇ ਇੱਕ ਸਕੂਲ ਜਿਹੜਾ ਬਰੈਂਪਟਨ ਵੈਸਟ ਦੇ ਵਿੱਚ ਬਣੂਗਾ। ਨਾਲ ਦੀ ਨਾਲ ਇੱਕ ਫਰੈਂਚ ਸਕੂਲ ਜਿਹੜਾ ਵਾ ਬਰੈਂਪਟਨ ਵੈਸਟ ਦੇ ਵਿੱਚ ਜਿਹੜਾ ਉਹ ਵੀ ਬਣ ਜਾ ਰਿਹਾ। ਸੋ 3 ਸਕੂਲਾਂ ਦੇ ਵਿੱਚੋਂ ਬਰੈਂਪਟਨ ਵੈਸਟ ਦੇ ਵਿੱਚ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ 2 ਸਕੂਲ ਜਿਹੜੇ ਆ ਬਰੈਂਪਟਨ ਵੈਸਟ ਦੇ ਵਿੱਚ ਬਿਲਡ ਕੀਤੇ ਜਾਣਗੇ। ਮਲਾਲਾ ਸਕੂਲ ਤੇ ਜਿਹੜਾ ਹੈਗਾ ਜੀ ਆਪਣਾ ਫਰੈਂਚ ਸਕੂਲ। $33.6 ਮਿਲੀਅਨ ਦੀ ਜਿਹੜੀ ਆਊਟ ਆਫ 500 ਮਿਲੀਅਨ $33.6 ਮਿਲੀਅਨ ਜਿਹੜਾ ਲੋਨ ਜਿਹੜਾ ਹੈਗਾ ਜੀ ਬਰੈਂਪਟਨ ਵੈਸਟ ਦੇ ਵਿੱਚ ਜਿਹੜਾ ਸਪੈਂਡ ਕੀਤਾ ਜਾਊਗਾ। ਨਾਲ ਦੀ ਨਾਲ ਗਵਰਨਮੈਂਟ ਨੇ ਇਹ ਵੀ ਅਨਾਉਂਸਮੈਂਟ ਕੀਤੀ ਹੈ ਕਿ 900 ਜਿਹੜੀਆਂ ਚਾਈਲਡ ਕੇਅਰ ਸਪੇਸਿਸ ਆ ਉਹ ਵੀ ਆ ਸਾਲ ਬਿਲਡ ਕੀਤੀਆਂ ਜਾਣਗੀਆਂ ਤੇ 30,000 ਚਾਈਲਡ ਕੇਅਰ ਸਪੇਸਿਸ ਜਿਹੜੀਆਂ ਹੈਗੀਆਂ ਵਾ ਆਉਣ ਵਾਲੇ 10 ਸਾਲਾਂ ਦੇ ਵਿੱਚ ਜਿਹੜੀਆਂ ਉਹ ਬਣਾਈਆਂ ਜਾਣਗੀਆਂ। ਤੇ $500 ਮਿਲੀਅਨ ਇਸ ਸਾਲ ਦਾ ਬਜਟ ਆ। ਬਟ ਓਵਰਆਲ ਜੇ ਪ੍ਰੀਮੀਅਰ ਨੇ ਸਾਡੇ ਨੇ ਜਿਹੜੀ ਗੱਲ ਕੀਤੀ ਹੈ ਕਿ $12 ਬਿਲੀਅਨ ਜਿਹੜੀ ਆ ਗਵਰਨਮੈਂਟ $12 ਬਿਲੀਅਨ ਇਜ਼ ਅ ਬਿਗ ਨੰਬਰ। $12 ਬਿਲੀਅਨ ਗਵਰਨਮੈਂਟ ਸਪੈਂਡ ਕਰ ਰਹੀ ਹੈ ਆਉਣ ਵਾਲੇ 10 ਸਾਲਾਂ ਦੇ ਵਿੱਚ ਜਿਹਦੇ ਵਿੱਚ ਕਾਫੀ ਨਵੇਂ ਸਕੂਲ ਜਿਹੜੇ ਬਣਾਏ ਜਾਣਗੇ ਕਿਉਂਕਿ ਸਾਡੀ ਗਵਰਨਮੈਂਟ ਦੀ ਪ੍ਰਾਇੋਰਟੀ ਹੈ ਕਿ ਐਜੂਕੇਸ਼ਨ ਜਿਹੜੀ ਉੱਤੇ ਸਪੈਂਡ ਕਰਨਾ ਚਾਹੀਦਾ। ਐਜੂਕੇਸ਼ਨ ਤੇ ਹੈਲਥ ਜਿਹੜੀ ਆ ਗਵਰਨਮੈਂਟ ਨੂੰ ਕਾਫੀ ਪ੍ਰਾਇੋਰਟੀ ਦੇ ਰਹੀ ਹੈ ਕਿ ਹੈਲਥ ਸਪੈਂਡ ਕੀਤਾ ਜਾਵੇ, ਐਜੂਕੇਸ਼ਨ ਸਪੈਂਡ ਕੀਤਾ ਜਾਵੇ। ਸੋ ਆਈ ਥਿੰਕ ਦਿਸ ਇਜ਼ ਅ ਵੈਰੀ ਹਿਸਟੋਰਿਕ ਅਨਾਉਂਸਮੈਂਟ ਜਿਹੜੀ ਕੱਲ ਸਾਡੇ ਪ੍ਰੀਮੀਅਰ ਨੇ ਇੱਥੇ ਆ ਕੇ ਬਰੈਂਪਟਨ ਦੇ ਵਿੱਚ ਕੀਤੀ ਹੈ। ਜੀ ਬਿਲਕੁਲ। ਮੇਰਾ ਅਗਲਾ ਸਵਾਲ ਇਸੇ ਸੰਬੰਧੀ ਹੈਗਾ ਕਿ ਜਿਸ ਤਰ੍ਹਾਂ ਕਿ ਸਰਕਾਰ ਨੇ ਐਲਾਨ ਕੀਤਾ ਹੈ ਕਿ 900 ਲਾਇਸੈਂਸਡ ਚਾਈਲਡ ਕੇਅਰ ਸਪੇਸਿਸ ਵੀ ਜਲਦ ਤਿਆਰ ਕੀਤੇ ਜਾਣਗੇ, ਪਰ ਜਾਣਨਾ ਚਾਹਾਂਗੇ ਕਦੋਂ ਤੱਕ ਇਹ ਤਿਆਰ ਹੋ ਜਾਣਗੇ। ਦੇਖੋ ਜੀ ਬਿਲਕੁਲ ਜਿਹੜਾ 900 ਚਾਈਲਡ ਕੇਅਰ ਸਪੇਸਿਸ ਆ ਸਾਲ ਦਾ ਜਿਹੜਾ ਵਾ 2020 ਦਾ ਜਿਹੜਾ ਹੈਗਾ ਵਾ ਟਾਰਗੇਟ ਗਵਰਨਮੈਂਟ ਦਾ ਹੈਗਾ ਕਿ 900 ਚਾਈਲਡ ਕੇਅਰ ਸਪੇਸਿਸ ਬਣਾਈ ਜਾਣਗੀਆਂ। ਜਿੱਦਾਂ ਮੈਂ ਗੱਲ ਕੀਤੀ ਕਿ 30,000 ਜਿਹੜੀਆਂ ਓਵਰਆਲ 10 ਸਾਲਾਂ ਦੇ ਵਿੱਚ ਬਣਾਈ ਜਾਣਗੀਆਂ। ਸੋ 900 ਜਿਹੜਾ ਵਾ ਇਸ ਸਾਲ ਦਾ ਟਾਰਗੇਟ ਆ। ਨਾਲ ਦੀ ਨਾਲ ਜਿਹੜੇ 30 ਸਕੂਲ ਆ ਉਹ ਵੀ ਇਸ ਸਾਲ ਦਾ ਗਵਰਨਮੈਂਟ ਦਾ ਟਾਰਗੇਟ ਹੈਗਾ। ਬਾਕੀ ਇਹ ਓਵਰਆਲ ਇਨਵੈਸਟਮੈਂਟ ਦੇਖੀਏ ਫਿਰ ਉਹ ਤੇ ਬਹੁਤ ਜ਼ਿਆਦਾ ਵੱਡੀ ਹੋਊਗੀ। ਜਿੱਦਾਂ 12 ਬਿਲੀਅਨ ਦੀ ਮੈਂ ਗੱਲ ਕੀਤੀ ਆ। ਸੋ ਬਟ $500 ਮਿਲੀਅਨ ਜਿਹੜਾ ਵਾ ਜਿਹੜਾ ਸਕੂਲਸ ਦੇ ਉੱਪਰ ਇਸ ਵਾਰ ਸਪੈਂਡ ਕੀਤਾ ਜਾ ਰਿਹਾ 2020 ਦੇ ਵਿੱਚ ਅਤੇ 900 ਚਾਈਲਡ ਕੇਅਰ ਸਪੇਸਿਸ ਜਿਹੜੀਆਂ 2020 ਦੇ ਵਿੱਚ ਬਣਨਗੀਆਂ। ਜੀ ਜੀ ਅਮਰਜੋਤ ਸੰਧੂ ਜੀ, ਜਿਸ ਤਰ੍ਹਾਂ ਅਸੀਂ ਵੇਖ ਰਹੇ ਹਾਂ ਕਿ ਕੈਨੇਡਾ ਦੀ ਜਿਹੜੀ ਨੈਸ਼ਨਲ ਸਮਾਰਟਫੋਨ ਐਪਲੀਕੇਸ਼ਨ ਹੈਗੀ ਹੈ ਕੋਵਿਡ ਅਲਰਟ, ਉਹ ਐਤਵਾਰ ਤੱਕ ਬੀਟਾ ਫੇਜ਼ ਦੇ ਵਿੱਚ ਹੈਗੀ ਹੈ ਔਰ ਜੇਕਰ ਇਹ ਐਪ ਸਕਸੈਸਫੁਲ ਹੋ ਜਾਂਦੀ ਹੈ ਤੇ ਓਨਟਾਰੀਓ ਪਹਿਲਾ ਸੂਬਾ ਹੋਏਗਾ ਜੋ ਇਸ ਨੂੰ ਲਾਂਚ ਕਰੇਗਾ। ਤੁਹਾਨੂੰ ਲੱਗਦਾ ਹੈ ਕਿ ਜੇ ਐਪ ਲਾਂਚ ਹੁੰਦੀ ਹੈ ਤੇ ਓਨਟਾਰੀਓ ਦੀ ਰੀਓਪਨਿੰਗ ਪਲਾਨ ਜਿਹੜਾ ਹੈਗਾ ਓਨਟਾਰੀਓ ਦਾ ਉਸ ਉੱਤੇ ਕੋਈ ਅਸਰ ਪੈ ਸਕਦਾ ਹੈ ਇਸ ਦਾ? ਬਿਲਕੁਲ। ਇਹ ਐਪ ਜਿਹੜੀ ਹੈ ਜੀ ਸਾਡੀ ਗਵਰਨਮੈਂਟ ਜਿਹੜੀ ਫੈਡਰਲ ਗਵਰਨਮੈਂਟ ਦੇ ਨਾਲ ਰਲ ਕੇ ਕੰਮ ਕਰ ਰਹੀ ਆ। ਸੋ ਓਨਟਾਰੀਓ ਇੱਕ ਪਹਿਲਾ ਸੂਬਾ ਹੋਊਗਾ ਜਿਹੜਾ ਲਾਂਚ ਕਰੂਗਾ। ਕੰਟੈਕਟ ਟ੍ਰੇਸਿੰਗ ਜਿਹੜੀ ਆ ਬਹੁਤ ਇੰਪੋਰਟੈਂਟ ਹੈ, ਸਪੈਸ਼ਲੀ ਜਦੋਂ ਆਪਾਂ ਦੇਖ ਰਹੇ ਕੋਵਿਡ ਦੇ ਕੇਸਿਸ ਜਿਹੜੇ ਆਪਣੇ ਚਲੋ ਲੱਕੀਲੀ ਆਪਾਂ ਇੱਥੇ ਦੇਖ ਰਹੇ ਹਾਂ ਕਿ ਡਾਊਨ ਟ੍ਰੈਂਡ ਜਿਹੜਾ ਵਾ ਡਾਊਨਵਰਡਸ ਜਾ ਰਿਹਾ ਵਾ। ਕੇਸਿਸ ਕਾਫੀ ਹੁਣ ਥੱਲੇ ਆ ਰਹੇ ਆ ਅਤੇ ਇਕੋਨਮੀ ਨੂੰ ਆਪਾਂ ਓਪਨ ਕਰਨ ਦੀ ਗੱਲ ਕਰ ਰਹੇ ਹਾਂ। ਕਾਫੀ ਬਿਜ਼ਨਸ ਜਿਹੜੇ ਹੈਗੇ ਆ ਓਨਟਾਰੀਓ ਦੇ ਵਿੱਚ ਓਪਨ ਹੋ ਗਏ ਆ। ਕਾਫੀ ਜਿਹੜੇ ਰੀਜਨਸ ਆਲਰੇਡੀ ਸਟੇਜ 3 ਦੇ ਵਿੱਚ ਪਹੁੰਚ ਚੁੱਕੇ ਆ। ਅਨਫੋਰਚੂਨੇਟਲੀ ਬਰੈਂਪਟਨ ਅਜੇ ਵੀ ਜਿਹੜਾ ਸਟੇਜ 2 ਦੇ ਵਿੱਚ ਹੈਗਾ ਕਿਉਂਕਿ ਆਪਣੇ ਕੇਸਿਸ ਜਿਹੜੇ ਇੱਥੇ ਥੋੜੇ ਦੂਜੇ ਰੀਜਨਸ ਨਾਲੋਂ ਵੱਧ ਸੀ। ਬਟ ਉਹ ਵੀ ਹੁਣ ਆਪਾਂ ਦੇਖੀਏ ਪਿਛਲੇ 2-4 ਦਿਨ ਦੀ ਰਿਪੋਰਟ ਤੇ ਕੇਸਿਸ ਜਿਹੜੇ ਡਿਕਲਾਈਨ ਵੱਲ ਜਾ ਰਹੇ ਆ। ਸੋ ਇਹ ਐਪ ਦੇ ਨਾਲ ਕਾਫੀ ਹੈਲਪ ਹੋਊਗੀ। ਬਿਜ਼ਨਸ ਜਿਹੜੇ ਰੀਓਪਨ ਹੋਣਗੇ, ਨਾਲ ਦੀ ਨਾਲ ਜਿਹੜੇ ਲੋਕਾਂ ਦੀ ਟ੍ਰੇਸਿੰਗ ਜਿਹੜੀ ਹੋਊਗੀ ਕਿ ਕਿਸੇ ਨੂੰ ਕੋਈ ਸਿੰਪਟਮਸ ਹੈਗੇ ਆ ਜਾਂ ਕੋਈ ਐਸੇ ਬੰਦੇ ਦੇ ਕਹਿ ਲਓ ਕੰਟੈਕਟ ਦੇ ਵਿੱਚ ਆਇਆ, ਇਹਦੇ ਨਾਲ ਗਵਰਨਮੈਂਟ ਨੂੰ ਜਿਹੜਾ ਕਾਫੀ ਹੈਲਪ ਮਿਲੂਗੀ। ਨਾਲ ਦੀ ਨਾਲ ਜਿਹੜੇ ਇੰਡੀਵਿਜੂਅਲਸ ਹੈਗੇ ਆ ਉਹਨਾਂ ਨੂੰ ਵੀ ਜਿਹੜੀ ਕਾਫੀ ਇਹਦੇ ਐਪ ਦੇ ਨਾਲ ਹੈਲਪ ਮਿਲੂਗੀ ਜੀ। ਜੀ ਔਰ ਆਖਰੀ ਸਵਾਲ ਰੀਓਪਨਿੰਗ ਤੇ ਹੀ ਹੈਗਾ ਹੈ। ਜਿਸ ਤਰ੍ਹਾਂ ਅਸੀਂ ਵੇਖ ਰਹੇ ਹਾਂ ਕਿ ਹਲੇ ਨਾਇਗਰਾ ਰੀਜਨ ਸਣੇ ਹੋਰ ਬਾਕੀ ਰੀਜਨਸ ਨੂੰ ਸਿਰਫ ਕੁਝ ਹੀ ਘੰਟੇ ਹੋਏ ਨੇ ਓਪਨ ਹੋਏ, ਪਰ ਅਸੀਂ ਦੇਖ ਰਹੇ ਹਾਂ ਕਿ ਕੁਝ ਵੀਡੀਓਜ਼ ਜਿਹੜੀਆਂ ਹੈਗੀਆਂ ਨੇ ਉਹ ਸੋਸ਼ਲ ਨੈਟਵਰਕ ਤੇ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਅਸੀਂ ਦੇਖ ਰਹੇ ਹਾਂ ਖਾਸ ਕਰਕੇ ਨਾਇਗਰਾ ਰੀਜਨ ਦੀ ਜੇ ਅਸੀਂ ਗੱਲ ਕਰੀਏ ਤੇ ਲੋਕਾਂ ਨੇ ਉੱਥੇ ਹੈਲਥ ਆਫੀਸ਼ੀਅਲਸ ਦੀ ਜਿਹੜੀ ਗਾਈਡਲਾਈਨਸ ਹੈਗੀ ਉਸ ਨੂੰ ਧਿਆਨ ਦੇ ਨਾਲ ਬਿਲਕੁਲ ਫੋਲੋ ਨਹੀਂ ਕੀਤਾ ਹੋਇਆ। ਅਸੀਂ ਵੇਖ ਰਹੇ ਹਾਂ ਕਿ ਨਾ ਹੀ ਉਹਨਾਂ ਨੇ ਡਿਸਟੈਂਸ ਰੱਖਿਆ ਹੋਇਆ, ਨਾ ਹੀ ਉਹਨਾਂ ਦਾ ਜਿਹੜੇ ਫੇਸ ਹੈਗੇ ਨੇ ਉਹ ਕਵਰ ਹੈਗੇ ਨੇ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਬਹੁਤ ਹੀ ਅਨਫੋਰਚੂਨੇਟ ਆ ਜੀ ਕਿਉਂਕਿ ਦੇਖੋ ਆਪਾਂ ਸਾਰੇ 14.5 ਮਿਲੀਅਨ ਜਿਹੜੇ ਇੰਟੀਰੀਅਨਸ ਹੈਗੇ ਆ ਪਿਛਲੇ
3-4 ਮਹੀਨੇ ਤੋਂ ਆਪਾਂ ਬਹੁਤ ਮਿਹਨਤ ਕਰ ਰਹੇ ਹਾਂ, ਸਾਰੇ ਜਿਹੜੀਆਂ ਹੈਲਥ ਐਂਡ ਸੇਫਟੀ ਗਾਈਡਲਾਈਨਸ ਜਿਹੜੀਆਂ ਗਵਰਨਮੈਂਟ ਦੀਆਂ ਹੈਗੀਆਂ ਫੋਲੋ ਕਰ ਰਹੇ ਹਾਂ। ਸੋ ਕੁਛ ਲੋਕੀ ਜਿਹੜੇ ਹੈਗੇ ਆ, ਜੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਆਹ ਸਾਲ ਦੇ ਵਿੱਚ ਹੀ ਸਾਰਾ ਇੰਜੋਇਮੈਂਟ ਕਰ ਲੈਣਾ ਵਾ, ਬਟ ਜਿਹੜੇ ਲੋਕਾਂ ਨੇ ਮਿਹਨਤ ਕੀਤੀ ਆ, ਜਿਹੜੇ ਬਿਜ਼ਨਸ ਜਿਹੜੇ ਆਪਾਂ ਦੇਖ ਰਹੇ ਹਾਂ ਕਿ ਪਿਛਲੇ 3-4 ਮਹੀਨੇ ਤੋਂ ਸ਼ਟਡਾਊਨ, ਆਪਣੀ ਇਕਨੋਮੀ ਜਿਹੜੀ ਆ ਡਾਊਨਵਰਡਸ ਜਾ ਰਹੀ ਆ। ਸੋ ਮੈਂ ਲੋਕਾਂ ਨੂੰ ਅਪੀਲ ਕਰੂੰਗਾ, ਤੁਸੀਂ ਪਲੀਜ਼ ਆਪਣੀਆਂ ਹੈਲਥ ਐਂਡ ਸੇਫਟੀ ਗਾਈਡਲਾਈਨਸ ਜਿਹੜੀਆਂ ਫੋਲੋ ਕਰੋ। ਤੁਸੀਂ ਆਪਾਂ ਆਹ ਸਾਲ ਦੇ ਵਿੱਚ ਸਾਰਾ ਫਨ ਨਹੀਂ ਕਰਨਾ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਵਾ, ਕਿਉਂਕਿ ਇਸ ਵਕਤ ਕੰਟਰੀ ਨੂੰ ਲੋੜ ਆ ਕਿ ਲੋਕੀ ਜਿਹੜੇ ਆ ਹੈਲਥ ਐਂਡ ਸੇਫਟੀ ਗਾਈਡਲਾਈਨਸ ਜਿਹੜੀਆਂ ਫੋਲੋ ਕਰਨ। ਜੇ ਤੁਸੀਂ ਬਾਹਰ ਜਾਣਾ ਵੀ ਹੈ ਕਿਤੇ ਤੇ ਸੋਸ਼ਲ ਡਿਸਟੈਂਸਿੰਗ ਜਿਹੜਾ ਆਪਣਾ ਸੋਸ਼ਲ ਸਰਕਲ ਆ ਉਹਨੂੰ ਬਣਾ ਕੇ ਰੱਖੋ। ਨਾਲ ਦੀ ਨਾਲ ਮਾਸਕ ਜਿਹੜੇ ਆ ਉਹ ਬਹੁਤ ਇੰਪੋਰਟੈਂਟ ਆ, ਗਵਰਨਮੈਂਟ ਅਪੀਲ ਕਰ ਰਹੀ ਹੈ, ਸਾਰੇ ਰੀਜਨਸ ਜਿਹੜੇ ਅਪੀਲ ਕਰ ਰਹੇ ਆ ਕਿ ਤੁਸੀਂ ਮਾਸਕ ਜਿਹੜਾ ਜ਼ਰੂਰੀ ਪਾਓ, ਕਿਉਂਕਿ ਉਹਨਾਂ ਸਪਰੈਡ ਹੋਣ ਤੋਂ ਕਾਫੀ ਜਿਹੜਾ ਆਪਾਂ ਰੋਕ ਸਕਦੇ ਹਾਂ। ਸੋ ਗਵਰਨਮੈਂਟ ਤੇ ਦੇਖੋ ਕੋਸ਼ਿਸ਼ ਕਰ ਰਹੀ, ਹਰ ਤਰ੍ਹਾਂ ਨਾਲ ਸਪੋਰਟ ਕਰ ਰਹੀ ਹੈ, ਇਵਨ ਫੈਡਰਲ ਗਵਰਨਮੈਂਟ ਹੋ ਗਈ, ਮਿਊਨਿਸਪਲ ਹੋ ਗਈ, ਪ੍ਰੋਵਿੰਸ਼ੀਅਲ ਹੋ ਗਈ। ਹੁਣ ਲੋਕਾਂ ਦਾ ਵੀ ਫਰਜ਼ ਬਣਦਾ ਵਾ ਐਜ਼ ਅ ਰਿਸਪੌਂਸਿਬਲ ਸਿਟੀਜ਼ਨ ਕਿ ਤੁਸੀਂ ਜਿਹੜੀਆਂ ਗਵਰਨਮੈਂਟ ਦੀਆਂ ਇੰਸਟਰਕਸ਼ਨਸ ਗਾਈਡਲਾਈਨਸ ਫੋਲੋ ਕਰੋ, ਤਾਂ ਕਿ ਆਪਾਂ ਜਿਹੜਾ ਇਹ ਜਿਹੜੇ ਕੇਸਿਸ ਜਿਹੜੇ ਥੋੜੇ ਬਹੁਤੇ ਵੀ ਆ ਰਹੇ ਨੇ ਤੇ ਕੰਟਰੋਲ ਕੀਤਾ ਜਾਵੇ। ਆਪਾਂ ਓਵਰਆਲ ਦੇਖੀਏ ਨਾਰਥ ਅਮਰੀਕਾ ਦੇ ਵਿੱਚ, ਆਪਾਂ ਕੈਨੇਡਾ ਜਿਹੜਾ ਹੈਗਾ ਵਾ, ਕਾਫੀ ਹੱਦ ਤੱਕ ਜਿਹੜਾ ਆਪਣੇ ਕੇਸਿਸ ਜਿਹੜੇ ਕੰਟਰੋਲ ਦੇ ਵਿੱਚ ਹੈਗੇ ਆ। ਪੂਰੇ ਕੈਨੇਡਾ ਦੇ ਵਿੱਚ ਆਪਾਂ ਦੇਖੀਏ 300-400 ਕੇਸਿਸ ਜਿਹੜੇ ਦਿਹਾੜੀ ਦੇ ਵਿੱਚ ਆਉਂਦੇ ਆ। ਆਪਾਂ ਜੇ ਕੰਪੇਅਰ ਕਰੀਏ ਅਮਰੀਕਾ ਦੀ ਜਿਹੜੀ ਜੁਰਿਸਡਿਕਸ਼ਨਸ ਹੈਗੀਆਂ ਉਹਨਾਂ ਦੇ ਵਿੱਚ ਕਾਫੀ 10-10,000 15,000 ਕੇਸਿਸ ਆ ਰਹੇ ਆ। ਸੋ ਇਹ ਲੋਕਾਂ ਦੀ ਬਦੌਲਤ ਆ, ਜਿਹੜੇ ਲੋਕਾਂ ਨੇ ਕਾਫੀ ਗਵਰਨਮੈਂਟ ਦੀਆਂ ਜਿਹੜੀਆਂ ਇੰਸਟਰਕਸ਼ਨਸ ਉਹਨਾਂ ਨੂੰ ਸੀਰੀਅਸਲੀ ਲਿਆ ਤੇ ਨਾਲ ਜਿਹੜੇ ਗਵਰਨਮੈਂਟ ਨੇ ਜਿਹੜੇ ਆਪਣੀ ਸਟੇਟ ਆਫ ਐਮਰਜੈਂਸੀ ਡਿਕਲੇਅਰ ਕੀਤੀ ਸੀ। ਬਟ ਹੁਣ ਸਾਰਾ ਕੁਝ ਅਜੇ ਵੀ ਠੀਕ ਨਹੀਂ ਹੋਇਆ। ਆਪਾਂ ਨੂੰ ਅਜੇ ਵੀ ਚਾਹੀਦਾ ਕਿ ਜਿਹੜੀਆਂ ਗਵਰਨਮੈਂਟ ਦੀਆਂ ਜਿਹੜੀਆਂ ਗਾਈਡਲਾਈਨਸ ਉਹਨਾਂ ਨੂੰ ਫੋਲੋ ਕਰੀਏ। ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ ਅਤੇ ਸਾਰੀ ਜਾਣਕਾਰੀ ਸਾਡੇ ਨਾਲ, ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਲਈ। ਥੈਂਕ ਯੂ ਸੋ ਮਚ ਫॉर योर ਟਾਈਮ। ਸੋ ਹੈਡਲਾਈਨ ਕੈਨੇਡਾ ਵਿੱਚ ਐਸੀ ਸਾਡੀ ਅੱਜ ਦੀ ਖਾਸ ਪੇਸ਼ਕਸ਼। ਜੇ ਤੁਸੀਂ ਆਪਣਾ ਕੋਈ ਵਿਚਾਰ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤੇ ਸਾਨੂੰ ਲਿਖ ਕੇ ਭੇਜੋ feedback@ptcnetwork.com ਤੇ। ਮਿਲਾਂਗੇ ਅਗਲੇ ਹਫਤੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ ਅਤੇ ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਲਈ ਤੁਸੀਂ ਵੇਖਦੇ ਰਹੋ PTC ਨਿਊਜ਼।